अस्सलाम वालेकुम फ्रेंड्स। तो आप लोग देख रहे हैं यूट्यूब चैनल बिलाल BSM। तो ये हमारे साथ सदीक साहब खड़े हैं। माशाल्लाह सर्दियों की पहली बूंदाबांदी हो रही है मंडी के ज़मान 110 dB में। तो हाँ जी सदीक साहब, काम तो नहीं गए आज? काम तो बारिश की वजह से काम ही बंद किए खड़े ने। अच्छा, तो ये देखें, ये सदीक साहब कह रहे हैं कि बारिश की वजह से काम भी बंद हो गए हैं। तो इधर चीमा साहब ही बाहर निकल के खड़े ने। हाँ जी चीमा साहब, ठंड लग जाऊगी, चल जाओ अंदर। चीमा साहब, अब बारिश हो रही है, तुसी बाहर निकल के खड़े हो, ठंड लग जाऊगी, बढ़ जाओ अंदर। हाँ जी चीमा साहब, की कहते हो तुसी? दसो ना, बाहर निकल के खड़े हैं। बाहर ਤੁਹਾਨੂੰ ਵੇਖਣ ਡਿਆ ਮੈਂ। अच्छा सानों वेखन दे हो। ਤੇ ਦੋਸਤੋ ਬਾਰਿਸ਼ ਦੀ ਵਜ੍ਹਾ ਤੋਂ ਜਾਨਵਰ ਆ ਤੁਸੀਂ ਦੇਖੋਗੇ ਕਿਦਾਂ ਪੱਠੇ ਵੀ ਨਹੀਂ ਖਾ ਰਹੇ ਤੇ ਮੂੰਹ ਚੱਕ ਕੇ ਖੜੇ ਨੇ। ਤੇ ਲਿਹਾਜ਼ਾ ਇਹਨਾਂ ਨੂੰ ਬਾਹਰੋਂ ਖੋਲ ਕੇ ਤੇ ਅੰਦਰ ਬੰਨਣ ਲੱਗੇ ਆ। ਤੇ ਆ ਤੁਸੀਂ ਦੇਖ ਸਕਦੇ ਹੋ। ਉਹ ਬਸ ਉਹ ਬਸ ਉਹ ਬਸ ਉਹ ਬਸ ਉਹ ਬਸ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਣਾ ਕਿ ਸਰਦੀਆਂ ਦੀ ਪਹਿਲੀ ਬੂੰਦਾਬਾਂਦੀ ਕਿਹੜੀ ਕਿਹੜੀ ਜਗ੍ਹਾ ਤੇ ਹੋ ਰਹੀ ਹੈ। ਅਲਹਮਦੁਲਿਲਾ ਖੁਸ਼ਕ ਗਰਮੀ ਦਾ ਜਿਹੜਾ ਜ਼ੋਰ ਹੈ ਉਹ ਟੁੱਟ ਗਿਆ ਹੈ। ਤੇ ਅਗਰ ਇੱਥੇ ਮੱਝਾਂ ਛੱਜਾਂ ਹੁੰਦੀਆਂ ਤੇ ਉਹਨਾਂ ਦੀ ਟੈਨਸ਼ਨ ਨਹੀਂ ਸੀ ਹੈ, ਉਹ ਪਾਣੀਆਂ 'ਚ ਖੜੀਆਂ ਰਹਿੰਦੀਆਂ ਨੇ। ਤੇ ਆ ਜਿਹੜੇ ਗਾਵਾਂ ਸ਼ਾਵਾਂ ਨੇ, ਵੱਛੇ ਵੁੱਛੇ ਨੇ, ਇਹ ਸਰਦੀ ਬਹੁਤ ਜ਼ਿਆਦਾ ਮਹਿਸੂਸ ਕਰਦੇ ਨੇ। ਤੇ ਇਸ ਵਾਸਤੇ ਕਿਣ ਮਿਣ ਦੇ ਵਿੱਚ ਇਹਨਾਂ ਨੂੰ ਖੋਲ ਕੇ ਅੰਦਰ ਬੰਨਣ ਲੱਗੇ ਆ ਤਾਂ ਕਿ ਰਿਲੈਕਸ ਹੋ ਕੇ ਬਹਿ ਜਾਣ, ਖਲੋ ਜਾਣ। ਇਹ ਜੀ ਮੇਰੇ ਇੱਕ ਹੱਥ 'ਚ ਮੋਬਾਈਲ ਤੇ ਇੱਕ ਹੱਥ 'ਚ ਗਾਂ ਦਾ ਰੱਸਾ। ਤੇ ਤੁਹਾਡੇ ਵਾਸਤੇ ਵੀਡੀਓ ਬਣਾ ਰਹੇ ਹਾਂ ਕਿ ਤੁਹਾਨੂੰ ਵੀ ਦਿਖਾਈਏ ਵੀ ਮਾਲ ਡੰਗਰ ਵਾਲਿਆਂ ਵਾਸਤੇ ਕੀ ਮੁਸ਼ਕਲਾਤ ਹੁੰਦੀਆਂ ਨੇ ਬਾਰਿਸ਼ ਦੇ ਵਿੱਚ। ਤੇ ਅੱਜ ਇਸ ਬੂੰਦਾਬਾਂਦੀ ਦੇ ਵਿੱਚ ਮੈਨੂੰ ਆਈਫੋਨ ਦੀ ਬੜੀ ਯਾਦ ਆ ਰਹੀ ਹੈ ਕਿ ਆਈਫੋਨ ਵਾਟਰ ਪੈਕ ਮੋਬਾਈਲ ਹੁੰਦੇ ਨੇ। ਤੇ ਮਸਲਾ ਨਹੀਂ ਸੀ ਹੈ ਹੁਣ, ਡਰ ਵੀ ਰਿਹਾ ਕਿ ਕਿਤੇ ਬਾਰਿਸ਼ ਦਾ ਪਾਣੀ ਨਾ ਮੋਬਾਈਲ ਦੇ ਅੰਦਰ ਚਲ ਜਾਵੇ ਤੇ ਨਾਲੇ ਮਾਲ ਡੰਗਰ ਵੀ ਬੰਨਣ ਦੇ ਆ। ਅੱਲਾ ਖੈਰ ਕਰੇ, ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੇ, ਪਿਆਰ ਕਰਦੇ ਰਹੇ ਤੇ ਇਨਸ਼ਾਅੱਲਾ ਇੱਕ ਨਾ ਇੱਕ ਦਿਨ ਆਪਾਂ ਆਈਫੋਨ ਲਾਜ਼ਮੀ ਲੈ ਲੈਣਾ। ਤੇ ਦੋਸਤੋ ਫਾਈਨਲੀ ਮੈਂ ਆਪਣੇ ਸਾਰੇ ਡੰਗਰ ਅੰਦਰ ਬੰਨ ਦਿੱਤੇ ਨੇ। ਤੇ ਲਿਹਾਜ਼ਾ ਦੋਸਤੋ ਇਹ ਬੇਜ਼ੁਬਾਨ ਮਾਲ ਹੈ ਤੇ ਇਹਨਾਂ ਦੇ ਸਰਦੀ ਗਰਮੀ ਦਾ ਖਿਆਲ ਸਾਨੂੰ ਰੱਖਣਾ ਚਾਹੀਦਾ ਹੈ। ਤੇ ਇਨਸ਼ਾਅੱਲਾ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਅੱਲਾ ਹਾਫਿਜ਼।